ਵਿੱਚ ਮੁੰਦਰਾਂ ਨੇ ਪਾਈਆਂ ਜੱਟ ਦੇ। ਆਓ ਫਿਰਦੇ ਪਟੋਲੇ ਸਾਡਾ ਟਾਈਮ ਚੱਕਦੇ। ਆਓ ਕੰਨਾਂ ਵਿੱਚ ਮੁੰਦਰਾਂ ਨੇ ਪਾਈਆਂ ਜੱਟ ਦੇ, ਫਿਰਦੇ ਪਟੋਲੇ ਸਾਡਾ ਟਾਈਮ ਚੱਕਦੇ। ਵੀਕਐਂਡ ਉੱਤੇ ਡਾਊਨਟਾਊਨ ਗੇੜਾ ਮਾਰੇ, ਨਿਊਯਾਰਕ ਵਿੱਚ ਵੇਖ ਲੈਣੀ ਧੂੜਾ ਪੱਟਦੇ। ਹਾਈ ਪ੍ਰੋਫਾਈਲ ਮੁੰਡਾ ਸੋਹਣਾ ਦਿਸ ਨੱਖਾ, ਹਾਈ ਪ੍ਰੋਫਾਈਲ ਮੁੰਡਾ ਸੋਹਣਾ ਦਿਸ ਨੱਖਾ। ਟੌਰ ਪੱਖੋਂ ਰਹਿੰਦਾ ਏ ਨੀ ਟੌਪ ਬਣ ਕੇ। ਆਓ ਨਾਰਾਂ ਦੇ ਦਿਲਾਂ ਦੀ ਧੜਕਣ ਗੱਭਰੂ, ਵੈਰੀ ਦੇ ਦਿਲਾਂ 'ਚ ਰਹਿੰਦਾ ਖੌਫ ਬਣ ਕੇ। ਨਾਰਾਂ ਦੇ ਦਿਲਾਂ ਦੀ ਧੜਕਣ ਗੱਭਰੂ, ਵੈਰੀ ਦੇ ਦਿਲਾਂ 'ਚ ਰਹਿੰਦਾ ਖੌਫ ਬਣ ਕੇ। ਆਓ ਗਾਡਰ ਸਰੀਰੀ ਉੱਤੇ ਤੁੰਨਿਆ ਬ੍ਰਾਂਡ ਨੀ, ਟੌਪ ਨੋਚ ਜੱਟ ਪੂਰੇ ਮਾਸਟਰ ਮਾਈਂਡ ਨੀ। ਆਓ ਕੈਲਗਰੀ ਵਿੱਚ ਲਾਏ ਬਾਗਿਆ ਬਦਾਮਾਂ ਦੇ, 25 ਕਿੱਲੇ ਗੋਰੀਏ ਕੈਨੇਡਾ ਵਿੱਚ ਲੈਂਡਣੀ। ਆਓ ਗਾਡਰ ਸਰੀਰੀ ਉੱਤੇ ਤੁੰਨਿਆ ਬ੍ਰਾਂਡ ਨੀ, ਟੌਪ ਨੋਚ ਜੱਟ ਪੂਰੇ ਮਾਸਟਰ ਮਾਈਂਡ ਨੀ। ਕੈਲਗਰੀ ਵਿੱਚ ਲਾਏ ਬਾਗਿਆ ਬਦਾਮਾਂ ਦੇ, 25 ਕਿੱਲੇ ਗੋਰੀਏ ਕੈਨੇਡਾ ਵਿੱਚ ਲੈਂਡਣੀ। ਆਓ ਲਾਕੀ ਉੱਤੇ ਬਟਾ ਰੋਂਦਾ ਦਾ ਏ ਟੰਗਿਆ, ਲਾਕੀ ਉੱਤੇ ਬਟਾ ਰੋਂਦਾ ਦਾ ਏ ਟੰਗਿਆ। ਡੱਬ ਵਿੱਚ ਰੱਖਦਾ ਗਲੋਕ ਤਣ ਕੇ। ਆਓ ਨਾਰਾਂ ਦੇ ਦਿਲਾਂ ਦੀ ਧੜਕਣ ਗੱਭਰੂ, ਵੈਰੀ ਦੇ ਦਿਲਾਂ 'ਚ ਰਹਿੰਦਾ ਖੌਫ ਬਣ ਕੇ। ਨਾਰਾਂ ਦੇ ਦਿਲਾਂ ਦੀ ਧੜਕਣ ਗੱਭਰੂ, ਵੈਰੀ ਦੇ ਦਿਲਾਂ 'ਚ ਰਹਿੰਦਾ ਖੌਫ ਬਣ ਕੇ। ਆਓ 5-7 ਕਾਟ ਕਰ ਚਰਚਾ 'ਚ ਆਏ ਨੀ, ਮਰਜ਼ੀ ਦੇ ਮਾਲਕਾਂ ਨੀ ਸ਼ਰਤਾਂ 'ਚ ਆਏ ਨੀ। ਆਓ ਕਾਰਾਂ ਕੂਰਾਂ ਵਿੱਚ ਲੰਡੀ ਬੁੱਚੀ ਆਉਂਦੀਆਂ, ਬਲਕਾਰ ਤੇਰਾ ਗੂਗਲ ਤੇ ਸਰਚਾਂ 'ਚ ਆਏ ਨੀ। ਆਓ 5-7 ਕਾਟ ਕਰ ਚਰਚਾ 'ਚ